लो भाई ये ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤਾ ਹੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਛ ਹੋ ਰਿਹਾ, ਸਾਰਾ ਕੁਛ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਵਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜੋ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਵੀ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ,
ਜਿਹੜਾ ਮੁਨਸੀ ਆ, ਮੁਨਸੀ ਇਹਦੇ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਨੁਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ ਨਾ, ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਇੱਕ ਹੰਡੇ ਵੱਜੀ, ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ, ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ। ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ 'ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਦੇ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦਾ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ। ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਤੁਹਾਡੇ ਪਿੰਡੀ ਵੱਜੀਆਂ? ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4
ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰ ਦਾ ਹੀ ਲਾਭ ਉਗੋ ਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ, ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ, ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਕੋਈ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ, ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ, 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ।
ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣ ਆਏ, ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਨੁਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ। ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਐ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ, ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੀ ਤੇ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ, ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ, ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ। ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਦੇ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲਏ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ।
ਵੀ ਮੂਰੇ ਨਹੀਂ ਆਉਂਦੇ। ਆਹ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ, ਤੁਹਾਡੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਨੇ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ, ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ, ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ ਚਾਰ। ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ, ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ, ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰ ਦਾ ਹੀ ਲਾਭ ਉਗੋ ਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ, ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ। ਆਹ ਘੋੜਾ 28 ਲੱਖ ਦਾ ਸੀ, ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ, ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ ਉਹ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ ਸ਼ੇਅਰ ਕਰੀ ਜਾਓ, ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ, ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ, ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ, ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ, ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜੋ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ, ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ, ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ, 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ, ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ।
ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ। ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ, ਉਹਨੇ ਕਿਹੜਾ ਉਹਨਾਂ ਸਿਰ ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆਹ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ, ਤੱਪੇ ਸਾਡੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ 'ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ, ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ
1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ। ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਆ ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ। ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ ਦੋ ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਹਾਂ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਂਦੇ ਤੈਨੂੰ ਅਸੀਂ ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ ਚਾਰ ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ। ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21,000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ। ਆ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ ਫੜੀ ਬਈ। ਹਾਂ ਆ ਜਾ ਨੇੜੇ ਕਰ ਲਈ ਬਈ। ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ ਮੈਂ ਤਾਂ ਇੰਨਾ ਹੈ ਵੀ ਨਹੀਂ ਪਰ ਇੱਥੇ ਆ ਖੜਾ ਬਾਈ ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ ਕੀ ਤੋਂ ਮਰਜ਼ੀ ਪੁੱਛ ਲਈ ਪੂਰੇ ਅਮੀਰ ਬੰਦੇ ਆ ਇਹ ਪੂਰੀ ਵਧੀਆ ਰੋਟੀ ਖਾਂਦੇ ਆ ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ
ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ ਜਿਹੜਾ ਬੰਦਾ ਆਹ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪੈਪਾ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ, ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ। ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ-ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਾਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ, ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ, ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ, ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ,
ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾ ਗਾ। ਲਾਭ ਸਿੰਘ ਉਗੋਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ। ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ? ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1000-1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦੋ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਉਹ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ, ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣ ਆਇਆ ਕੋਈ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਸੂ 'ਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ,
ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਹਾਂ ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ। ਹਾਂ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚ ਉਲਝਾਉਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਵੀ ਉਹਦਾ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ। ਮੁੜ ਕੇ ਜਦੋਂ ਸਾਰਾ 28 ਲੱਖ ਦੀ ਜੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣ ਆਏ, ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਮੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪਾਈਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪਾਈਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ, ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ, ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ।
ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ। ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ। ਸਾਥੋਂ ਸਾਂਭਿਆ ਨਹੀਂ ਬਾਈ, ਇਹਦਾ ਕਸੂਰ ਨਹੀਂ। ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦਾ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ। ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ? ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਦੇ ਵਾਧਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ? ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1000-1100 ਬੰਦਾ ਦੇਖਦਾ। ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ। ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ। 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ। ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ। ਸਾਰਾ ਕੁਝ ਉਹ ਬਾਈ ਦੀ ਜਵਾਨੀ ਵੀ ਸੁਣਾਂਗੇ। ਤੁਹਾਨੂੰ ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਆ ਜਾ ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ। ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ,
ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣ ਆਇਆ ਕੋਈ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਵੀ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣ ਆਏ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ। ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪਾਈਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪਾਈਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ
ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ? ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ। ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ, ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ, ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਹਾਂ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ। ਹਾਂ, ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ? ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ। ਆ ਬਾਈ 1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤਾ ਹੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ। ਫੜੀ ਬਈ। ਹਾਂ, ਆ ਜਾ।
ਨੇੜੇ ਕਰ ਲਈ ਬਾਈ। ਆਹ ਖੜਾ ਘੋੜਾ, ਮਾਰੀ ਬਾਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ, ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ, ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣ ਵਾਲਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ, ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ
ਕਹਿੰਦੇ ਬਾਈ ਜਲਦੀ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ ਹਰ ਥਾਂ ਇਹ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਏ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ ਕਿਹੜਾ? ਸੱਤਾਨੰਦ ਹਲਵਾਈ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਆ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇੰਨਾ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਦਾ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ ਹੁਣ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਧਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜੇ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ। ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21,000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ। ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ
ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ ਸ਼ੇਅਰ ਕਰੀ ਜਾਓ, ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ, ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ, ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚ ਉਲਝਾਉਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ ਚ ਕੀ ਪਾਇਆ ਹੈ, ਜਾਂ ਉਹਨੂੰ ਗੱਲਾਂ ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ, 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ, ਵੀ ਮੁੜ ਕੇ ਘੋੜਾ ਲੈਣ ਵਾਲਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ, ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ।
ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ 7 ਲੱਖ ਅੱਜ ਹੀ ਭਰੋ 3.5 ਲੱਖ ਮੁਨਸੀ ਨੇ ਕੋਲੋਂ ਭਰਤਾ 3.5 ਲੱਖ ਦੇ ਡੈਡੀ ਨੇ ਭਰਤਾ ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਤੁਸੀਂ ਬੰਨ ਲਓ ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆਹ ਹਰ ਥਾਂ ਇਹ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਸਾਡੇ ਜਿੱਦਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਈ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸਤਿਆਨੰਦ ਹਲਵਾਈ ਆ ਅੱਛਾ ਕਿਹੜਾ ਸਤਿਆਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਤਾਂ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਾਹਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ ਪਹਿਲਾਂ ਉਹਨੂੰ ਮੱਝਾਂ ਨਾਲ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਠੱਗੀਆਂ ਮਾਰਦੇ ਆ ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜੇ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ
ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਛ ਹੋ ਰਿਹਾ, ਸਾਰਾ ਕੁਛ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲੰਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜੋ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ।
ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਆ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਨੁਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ, ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ। ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ, ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ, ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ, ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4
ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ।
ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣ ਆਏ, ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ। ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ। ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ, ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੇ 3 ਲੱਖ ਦਾ ਹੈਗਾ। ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ 'ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ। ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਘਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ, ਉਹਦੇ ਕਰਕੇ ਚੱਲ ਠੀਕ ਆ। ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਹਾਂ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ। ਹਾਂ,
ਵੀ ਮੂਰੇ ਨਹੀਂ ਆਉਂਦੇ। ਆਹ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਤੁਹਾਡੇ ਪਿੰਡੀ ਵੱਜੀਆਂ ਸਾਡੇ ਪਿੰਡ 'ਚ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਉਹ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ, ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ, 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ।
ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ ਤੇ ਡੈਡੀ ਨੇ ਕੀ ਕੀਤਾ ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ ਲੈ ਕੇ ਖੜਾਤਾ ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ ਬਾਈ ਨੇ ਵੀ ਚਲੋ ਜਿੰਨੀ ਸਮਝਾਈ ਗੱਲਬਾਤ ਇਹ ਸੀ ਬਾਈ ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ 2 ਜਾਣੇ ਆਏ ਦੋ ਗੱਡੀਆਂ ਭਰ ਕੇ ਆਏ ਪੂਰੀ ਫੁੱਲ ਪਾਰਟੀ ਆਈ ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ ਇੱਕ ਬਣਾ ਲਈ ਸਰਦਾਰ ਦੀ ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ ਮੈਂ ਤਾਂ ਚੱਲਿਆ ਸਰਦਾਰ ਵਗ ਜਾਂਦਾ ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ ਕਿੰਨੇ ਰੁਪਈਆਂ ਦੀਆਂ ਪੈਣਗੀਆਂ ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹ ਵਗ ਜਾਂਦੇ ਉੱਥੇ ਖੇਤ ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ ਨਹੀਂ ਆਹ ਭਿੱਖੀ ਕੋਲੇ ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ ਭੱਜ ਕੇ ਤੂੰ ਨਾਲ ਚੱਲ ਵੜਾ ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ ਉੱਥੇ ਉਹ ਮੂਰਲਾ ਮੁੱਕਰ ਜਾਂਦਾ ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ 7 ਲੱਖ ਅੱਜ ਹੀ ਭਰੋ 3.5 ਲੱਖ ਮੁਨਸੀ ਨੇ ਕੋਲੋਂ ਭਰਤਾ 3.5 ਲੱਖ ਦੇ ਡੈਡੀ ਨੇ ਭਰਤਾ ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਿਆ ਵੀ ਤਾਂ 28 ਲੱਖ ਦਾਗਾ ਜਲਦੀ ਤੁਸੀਂ ਬੰਨ ਲਓ ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ ਹਰ ਥਾਂ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਸਾਡੇ ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਈ ਸੀ ਉਹਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸੱਤਾਨੰਦ ਹਲਵਾਈ ਆ ਅੱਛਾ ਕਿਹੜਾ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਹੋਊ ਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਦਾ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ
1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਆ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ ਦੋ ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਾਹਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਉਹ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ ਚਾਰ ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦੋ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ ਆ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ ਘੋੜਾ ਹੈਗਾ 2-3 ਲੱਖ ਦਾ ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ ਕਰਦੇ ਆ ਗੱਲਬਾਤ ਫੜੀ ਬਈ ਆ ਜਾ ਨੇੜੇ ਕਰ ਲਈ ਬਈ ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ ਮੈਂ ਤਾਂ ਇੰਨਾ ਹੈ ਵੀ ਨਹੀਂ ਪਰ ਇੱਥੇ ਆ ਖੜਾ ਬਾਈ ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ ਆ ਬਾਈ ਨਾਲ ਵੱਜੀ ਆ ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ ਕੀ ਤੋਂ ਮਰਜ਼ੀ ਪੁੱਛ ਲਈ ਪੂਰੇ ਅਮੀਰ ਬੰਦੇ ਆ ਇਹ ਪੂਰੀ ਵਧੀਆ ਰੋਟੀ ਖਾਂਦੇ ਆ ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ ਠੀਕ ਹੈ ਕੋਈ ਸਾਈਕਲ ਨਾਲ ਨਹੀਂ ਹੁੰਦਾ ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ ਪਰ ਇਹ ਪੂਰੇ ਅਮੀਰ ਬੰਦੇ ਆ ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣ ਆਇਆ ਕੋਈ ਸਰਦਾਰ ਬਣ ਕੇ ਹੈ ਤਾਂ ਜਿਹੜੇ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ
ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ ਜਿਹੜਾ ਬੰਦਾ ਆਹ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇਹਨੇ ਲੱਖ ਦਾ ਸੌਦਾ ਕਰ ਲਿਆ ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ ਜਿਹੜਾ ਦਲਾਲ ਸੀਗਾ ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ ਤੇ ਡੈਡੀ ਨੇ ਕੀ ਕੀਤਾ ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ ਉਹਨੇ ਕਿਹੜਾ ਉਹਨਾਂ ਸਿਰ ਸਾਰੇ ਰਲੇ ਮਿਲ ਕੇ ਸੀਗੇ ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ ਬਾਈ ਨੇ ਵੀ ਚਲੋ ਜਿੰਨੀ ਸਮਝਾਈ ਗੱਲਬਾਤ ਇਹ ਸੀ ਬਾਈ ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ 2 ਜਾਣੇ ਆਏ ਦੋ ਗੱਡੀਆਂ ਭਰ ਕੇ ਆਏ ਪੂਰੀ ਫੁੱਲ ਪਾਰਟੀ ਆਈ ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ ਇੱਕ ਬਣਾ ਲਈ ਸਰਦਾਰ ਦੀ ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ ਮੈਂ ਤਾਂ ਚੱਲਿਆ ਸਰਦਾਰ ਵਗ ਜਾਂਦਾ ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ ਕਿੰਨੇ ਰੁਪਈਆਂ ਦੀਆਂ ਪੈਣਗੀਆਂ ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹ ਵਗ ਜਾਂਦੇ ਉੱਥੇ ਖੇਤ ਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ ਨਹੀਂ ਆਹ ਭਿੱਖੀ ਕੋਲੇ ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ ਭੱਜ ਕੇ ਤੂੰ ਨਾਲ ਚੱਲ ਵੜਾ ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ ਉੱਥੇ ਉਹ ਮੂਰਲਾ ਮੁੱਕਰ ਜਾਂਦਾ ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ 7 ਲੱਖ ਅੱਜ ਹੀ ਭਰੋ 3.5 ਲੱਖ ਮੁਨਸੀ ਨੇ ਕੋਲੋਂ ਭਰਤਾ 3.5 ਲੱਖ ਦੇ ਡੈਡੀ ਨੇ ਭਰਤਾ ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਿਆ ਵੀ ਤਾਂ 28 ਲੱਖ ਦਾਗਾ ਜਲਦੀ ਤੁਸੀਂ ਬੰਨ ਲਓ ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਾਂਗੇ ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ ਹਰ ਥਾਂ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਸਾਡੇ ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਈ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸੱਤਾਨੰਦ ਹਲਵਾਈ ਆ ਅੱਛਾ ਕਿਹੜਾ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ
ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ, ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ, ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿਨਾਂ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ, ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ, ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ, ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ, ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਆ ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ, ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ, ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ, ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ।
ਤੇ ਵੀ ਉਹ ਤੁਸੀਂ ਉਹਦੇ ਨਾਲ ਪੈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਵਗ ਜਾਂਦਾ ਸਰਦਾਰ ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪੈਪਾਂ ਦੀ ਸਹੀ ਕਰਨ ਵਾਸਤੇ ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪੈਪਾਂ ਦੀ ਸਹੀ ਕਰਨ ਵਾਸਤੇ ਉਹਨੂੰ ਗੱਲਾਂ ਪੈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਆ ਤੁਹਾਡੇ ਵਾਸਤੇ ਵੀ ਇਹਨੇ ਲੱਖ ਦਾ ਸੌਦਾ ਕਰ ਲਿਆ ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ ਜਿਹੜਾ ਦਲਾਲ ਸੀਗਾ ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ ਤੇ ਵੀ ਮੈਂ ਜਦੋਂ ਪੈਪਾ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ ਤੇ ਡੈਡੀ ਨੇ ਕੀ ਕੀਤਾ ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ ਉਹਨੇ ਕਿਹੜਾ ਉਹਨਾਂ ਸਿਰ ਸਾਰੇ ਰਲੇ ਮਿਲ ਕੇ ਸੀਗੇ ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ ਬਾਈ ਨੇ ਵੀ ਚਲੋ ਜਿੰਨੀ ਸਮਝਾਈ ਗੱਲਬਾਤ ਇਹ ਸੀ ਬਾਈ ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ 2 ਜਾਣੇ ਆਏ ਦੋ ਗੱਡੀਆਂ ਭਰ ਕੇ ਆਏ ਪੂਰੀ ਫੁੱਲ ਪਾਰਟੀ ਆਈ ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ ਇੱਕ ਬਣਾ ਲਈ ਸਰਦਾਰ ਦੀ ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ ਮੈਂ ਤਾਂ ਚੱਲਿਆ ਸਰਦਾਰ ਵਗ ਜਾਂਦਾ ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ ਕਿੰਨੇ ਰੁਪਈਆਂ ਦੀਆਂ ਪੈਣਗੀਆਂ ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹ ਵਗ ਜਾਂਦੇ ਉੱਥੇ ਖੇਤ ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ ਨਹੀਂ ਆਹ ਭਿੱਖੀ ਕੋਲੇ ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ ਭੱਜ ਕੇ ਤੂੰ ਨਾਲ ਚੱਲ ਵੜਾ ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ ਉੱਥੇ ਉਹ ਮੂਰਲਾ ਮੁੱਕਰ ਜਾਂਦਾ ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ ਦੋ ਥਾਂ ਅੱਡੋ-ਅੱਡੀ ਚਾਹ ਲੈ ਕੇ ਆਉਂਦੇ ਆ ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ 7 ਲੱਖ ਅੱਜ ਹੀ ਭਰੋ 3.5 ਲੱਖ ਮੁਨਸੀ ਨੇ ਕੋਲੋਂ ਭਰਤਾ 3.5 ਲੱਖ ਦੇ ਡੈਡੀ ਨੇ ਭਰਤਾ ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਤੁਸੀਂ ਬੰਨ ਲਓ ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆਹ ਹਰ ਥਾਂ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਸਾਡੇ ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਈ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸੱਤਾਨੰਦ ਹਲਵਾਈ ਆ ਅੱਛਾ ਕਿਹੜਾ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ
ਇਹ ਵੀ ਮੰਨ ਲਓ ਯਾਰ ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਆ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਤਾਂ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਆ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਹਾਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਹਾਂ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1 ਲੱਖ 20 ਹਜ਼ਾਰ ਦੀ ਵਿਕਿਆ ਤੀ ਦੂਜੀ ਵਾਰ ਫੇਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਜਿਉਂਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ ਆਹ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ ਘੋੜਾ ਹੈਗਾ 2-3 ਲੱਖ ਦਾ ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ ਕਰਦੇ ਆ ਗੱਲਬਾਤ ਫੜੀ ਬਈ ਹਾਂ ਆ ਜਾ ਨੇੜੇ ਕਰ ਲਈ ਬਈ ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ ਮੈਂ ਤਾਂ ਇੰਨਾ ਹੈ ਵੀ ਨਹੀਂ ਪਰ ਇੱਥੇ ਆ ਖੜਾ ਬਾਈ ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ ਆ ਬਾਈ ਨਾਲ ਵੱਜੀ ਆ ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ ਕੀ ਤੋਂ ਮਰਜ਼ੀ ਪੁੱਛ ਲਈ ਪੂਰੇ ਅਮੀਰ ਬੰਦੇ ਆ ਇਹ ਪੂਰੀ ਵਧੀਆ ਰੋਟੀ ਖਾਂਦੇ ਆ ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ ਠੀਕ ਹੈ ਕੋਈ ਸਾਈਕਲ ਨਾਲ ਨਹੀਂ ਹੁੰਦਾ ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ ਹਾਂ
ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਇਹਦਾ ਜਿਹੜਾ ਗਰੋਹ ਦੇ ਆਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ। ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣ ਆਏ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਣ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪਾਈਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪਾਈਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ।
ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ ਹਰ ਥਾਂ ਇਹ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਸਾਡੇ ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਈ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸੱਤਾਨੰਦ ਹਲਵਾਈ ਆ ਅੱਛਾ ਕਿਹੜਾ ਸੱਤਾਨੰਦ ਹਲਵਾਈ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਆ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ ਦੋ ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਹਾਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ ਚਾਰ ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜੇ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ ਆਹ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ ਘੋੜਾ ਹੈਗਾ 2-3 ਲੱਖ ਦਾ ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ ਕਰਦੇ ਆ ਗੱਲਬਾਤ ਫੜੀ ਬਈ ਹਾਂ ਆ ਜਾ
ਨੇੜੇ ਕਰ ਲਈ ਬਾਈ। ਆ ਖੜਾ ਘੋੜਾ ਮਾਰੀ ਬਾਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚ ਉਲਝਾਉਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਵੀ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਆ, ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ, ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ
ਕਹਿੰਦੇ ਬਾਈ ਜਲਦੀ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ ਨਾ, ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ, ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ, ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਹਾਂ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਦੇ ਵਾਧਾ ਡਰਦੇ ਥੋੜਾ ਜਿਹਾ। ਹਾਂ, ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ। ਆ ਬਾਈ 1000-1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ,
ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਉਹ ਬਾਈ ਦੀ ਜਵਾਨੀ ਵੀ ਸੁਣਾਂਗੇ, ਤੁਹਾਨੂੰ ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ, ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ, ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣ ਆਇਆ ਕੋਈ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ, ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚ ਉਲਝਾਉਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਵੀ ਉਹਦਾ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ, ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ।
ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਮੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆਹ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ ਕਿਹੜਾ? ਸੱਤਾਨੰਦ ਹਲਵਾਈ। ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ, ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ, ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇੰਨਾ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ, ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ, ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ, ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ, ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦਾ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ ਹੁਣ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ, ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਦੇ ਵਾਧਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵੀ ਗਿਆ ਤੀ। ਦੂਜੀ ਵਾਰ ਫੇਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤਾ ਹੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ।
ਇੱਥੇ ਜਿਹੜਾ ਮੋਬਾਈਲ ਸਮਾਰਦਾ ਜੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿੱਲਵਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਉਹ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿੱਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ। ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ, ਠੀਕ ਹੈ। ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਆਹ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣ ਵਾਲਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ।
ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਹੀ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ, ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ। ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ, ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਤੁਹਾਡੇ ਪਿੰਡੀ ਵੱਜੀਆਂ? ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ, ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫੇਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ।
ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਚਾਹੁੰਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਸੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲੰਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ। ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਜਦੋਂ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚ ਉਲਝਾਉਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਵੀ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ ਚ ਲਿਆ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ।
ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆ ਆਂਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ। ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਹੀ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ, ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਟੱਪੇ ਠਾੜੇ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ, ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ। ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ। ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ, ਉਹਦੇ ਕਰਕੇ ਚੱਲ ਠੀਕ ਆ। ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾਂ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ।
ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ, ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਨਾਲ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਚਾਹੁੰਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ। ਫੜੀ ਬਈ, ਹਾਂ ਆ ਜਾ, ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਵੀ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ।
ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ ਤੇ ਡੈਡੀ ਨੇ ਕੀ ਕੀਤਾ ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ ਪੈਸੇ ਉਹਨੂੰ ਦੇ ਆਏ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ ਮੁੜ ਕੇ ਜਦੋਂ ਸਾਰਾ 2.5 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ ਬਾਈ ਨੇ ਵੀ ਚਲੋ ਜਿੰਨੀ ਸਮਝਾਈ ਗੱਲਬਾਤ ਇਹ ਸੀ ਬਾਈ ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ 2 ਜਾਣੇ ਆਏ ਦੋ ਗੱਡੀਆਂ ਭਰ ਕੇ ਆਏ ਪੂਰੀ ਫੁੱਲ ਪਾਰਟੀ ਆਈ ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ ਇੱਕ ਬਣਾ ਲਈ ਸਰਦਾਰ ਦੀ ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ ਮੈਂ ਤਾਂ ਚੱਲਿਆ ਸਰਦਾਰ ਵਗ ਜਾਂਦਾ ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ ਕਿੰਨੇ ਰੁਪਈਆਂ ਦੀਆਂ ਪੈਣਗੀਆਂ ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ ਇਹ ਵਗ ਜਾਂਦੇ ਉੱਥੇ ਖੇਤ ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ ਨਹੀਂ ਆਹ ਭਿੱਖੀ ਕੋਲੇ ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ ਭੱਜ ਕੇ ਤੂੰ ਨਾਲ ਚੱਲ ਵੜਾ ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ ਉੱਥੇ ਉਹ ਮੂਰਲਾ ਮੁੱਕਰ ਜਾਂਦਾ ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ 7 ਲੱਖ ਅੱਜ ਹੀ ਭਰੋ 3.5 ਲੱਖ ਮੁਨਸੀ ਨੇ ਕੋਲੋਂ ਭਰਤਾ 3.5 ਲੱਖ ਦੇ ਡੈਡੀ ਨੇ ਭਰਤਾ ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਤੁਸੀਂ ਬੰਨ ਲਓ ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ ਘੋੜਾ ਘਰੇ ਬੰਨ ਲਓ ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ ਇਹਦੇ ਡੈਡੀ ਨੇ ਘੋੜਾ ਲਾ ਲਿਆ 28 ਲੱਖ ਰੁਪਇਆ ਦੇਤਾ ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ ਉਹ ਰਲੇ ਮਿਲੇ ਸੀਗੇ ਆ ਘੋੜਾ ਤਾਂ 3 ਲੱਖ ਦਾ ਸੀ ਉਹ ਹੋ ਗਏ ਤਿੱਤਰ ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ ਹਰ ਥਾਂ ਠੱਗੀਆਂ ਵੱਜ ਰਹੀਆਂ ਅਫਸਰ ਤੇ ਸਰਕਾਰ ਸੁਣ ਨਹੀਂ ਰਹੇ ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ ਸਿੱਧਾ ਐਸਐਸਪੀ ਕੋਲ ਗਏ ਸੀ ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ ਉਹ ਬੰਦਾ ਆਇਆ ਨਹੀਂ ਅੱਜ ਉਹ ਆਇਆ ਨਹੀਂਗਾ ਨਾ ਆਇਆ ਨਹੀਂ ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ ਸੱਤਾਨੰਦ ਹਲਵਾਈ ਆ ਅੱਛਾ ਕਿਹੜਾ ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਹੋਊ ਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਦਾ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ
1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਹਾਂ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਾਹਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਹਾਂ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਉਹ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਨਾਲ ਠੱਗੀਆਂ ਮਾਰਦੇ ਆ ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਜਿਉਂਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ ਆ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ ਘੋੜਾ ਹੈਗਾ 2-3 ਲੱਖ ਦਾ ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ ਕਰਦੇ ਆ ਗੱਲਬਾਤ ਫੜੀ ਬਈ ਹਾਂ ਆ ਜਾ ਨੇੜੇ ਕਰ ਲਈ ਬਈ ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ ਮੈਂ ਤਾਂ ਇੰਨਾ ਹੈ ਵੀ ਨਹੀਂ ਪਰ ਇੱਥੇ ਆ ਖੜਾ ਬਾਈ ਹੋਰ ਵੀ ਇੱਥੇ ਜਾਣਕਾਰ ਖੜਿਆ ਘੋੜਿਆਂ ਦੇ ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ ਆ ਬਾਈ ਨਾਲ ਵੱਜੀ ਆ ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ ਕੀ ਤੋਂ ਮਰਜ਼ੀ ਪੁੱਛ ਲਈ ਪੂਰੇ ਅਮੀਰ ਬੰਦੇ ਆ ਇਹ ਪੂਰੀ ਵਧੀਆ ਰੋਟੀ ਖਾਂਦੇ ਆ ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ ਠੀਕ ਹੈ ਕੋਈ ਸਾਈਕਲ ਨਾਲ ਨਹੀਂ ਹੁੰਦਾ ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ ਹਾਂ ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ ਪਰ ਇਹ ਪੂਰੇ ਅਮੀਰ ਬੰਦੇ ਆ ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਸ ਵਿੱਚ ਪਲੈਨਿੰਗ ਬਣਾਈ ਵੀ ਸੀ ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ
ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁਨਸ਼ੀ ਸੀਗਾ ਜਿਹੜਾ ਬੰਦਾ ਆਹ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪੈਪਾ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 2.5 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ। ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਲਯੁਗ ਦਾ ਟਾਈਮ ਤੁਹਾਨੂੰ ਪਤੀ ਆ, ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ, ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾ ਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ।
ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ, ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ, ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ, ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ, ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ, ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਹੋਏ ਆ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ, ਹਾਂ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ, ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ 'ਚ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜੇ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਚਾਹੁੰਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ, ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬੜਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲੰਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ, ਨੇੜੇ ਕਰ ਲਈ ਬਈ। ਆ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ, ਬਰਨਾਲਾ ਜਿਹੜਾ ਜ਼ਿਲ੍ਹਾ, ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ, ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ 'ਚ ਆ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ 'ਚ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ। ਤੇ
ਤੇ ਵੀ ਉਹ ਤੁਸੀਂ ਉਹਦੇ ਨਾਲ ਪੈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਵਗ ਜਾਂਦਾ ਸਰਦਾਰ, ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪੈਪਾਂ ਦੀ ਸਹੀ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪੈਪਾਂ ਦੀ ਸਹੀ ਕਰਨ ਵਾਸਤੇ, ਉਹਨੂੰ ਗੱਲਾਂ ਪੈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ, ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪੈਪਾ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ ਤੇ ਵੀ ਮੈਂ ਜਦੋਂ ਪੈਪਾ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ। ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ, ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ, ਗੱਲਬਾਤ ਇਹ ਸੀ ਬਾਈ ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ ਆਏ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ, ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ, ਜਿਹੜਾ ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵਿਆਂ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ DSP ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ SSP ਕੋਲ ਗਏ ਸੀ। ਉਹਨਾਂ ਨੇ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ, ਨਾ ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ, ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ।
ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ ਕਲਯੁਗ ਦਾ ਟਾਈਮ ਆ ਤੁਹਾਨੂੰ ਪਤੀ ਆ ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ ਵੀ ਆਹ ਘੋੜਾਗਾ ਤੁਸੀਂ ਦੇਖ ਲਓ ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ ਆਹ ਦੇਖ ਲਓ ਇਹ ਸਾਰਾ 2.5-3 ਲੱਖ ਦਾ ਹੋਊ ਪਰ 28 ਲੱਖ ਦੀ ਠੱਗੀ ਵੱਜ ਗਈ ਖਿੱਚ ਕੇ ਸ਼ੇਅਰ ਕਰ ਦਿਓ ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ ਉਹ ਮੋਬਾਈਲ ਵਾਲੇ ਨੇ ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ ਸਾਰੀ ਦੁਨੀਆ ਤੇ ਵਾਇਰਲ ਕਰਤੀ ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ ਆਹ ਘੋੜਾ ਜਿਹੜੇ ਜਾਣਕਾਰ ਆ ਮੈਨੂੰ ਤਾਂ ਇਹਨਾਂ ਪਤਾ ਨਹੀਂ ਇਹ ਘੋੜਾ ਸਾਰੀ 3 ਲੱਖ ਦਾ ਹੈਗਾ ਇੱਥੇ ਸਾਰੇ ਕਹਿੰਦੇ ਆ ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ ਉਰੇ ਆ ਤੂੰ ਸਾਹਮਣਾ ਆ ਸੀਗਾ ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ ਕਦੇ ਕਿਸੇ ਕੋਲ ਖੜਾਉਣੇ ਆ ਸਾਥੋਂ ਤਾਂ ਸਾਂਭਿਆ ਨਹੀਂ ਬਾਈ ਇਹਦਾ ਕਸੂਰ ਨਹੀਂ ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ ਜ਼ਿਮੀਂਦਾਰਾਂ ਦੇ ਹਾਂ ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ ਉਹ ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ ਹੁਣ ਆ ਸਾਂਭੀ ਜਾਂਦੇ ਆ ਘਰ ਵਾਲੇ ਸਾਂਭੀ ਜਾਂਦੇ ਆ ਸਾਂਭੀ ਜਾਂਦੇ ਆ ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ 28 ਲੱਖ ਦੀ ਵੱਜੀ ਆ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ ਆ ਮੁੰਡੇ ਦੇ ਨੂੰ ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ ਤੇ ਘੋੜਾ ਆ ਖੜਾਗਾ ਬਾਕੀ ਸਭ ਤਿੱਤਰ ਹੋ ਗਏ ਹੋਰ ਬਾਈ ਕੀ ਕਹਿਣਾ ਚਾਹੁੰਦਾ ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ ਜਿਹੜੀ ਫੈਕਟਰੀ ਦੀ ਲਿਮਟ ਆ ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਬਾਕੀ ਹੋਰ ਬਹੁਤ ਠੱਗੀਆਂ ਨੇ ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ ਮੈਂ ਕਹਿੰਦਾ ਬਾਹਲੇ ਠੱਗੇ ਨੇ ਪਰ ਉਹ ਬੰਦੇ ਹਜੇ ਸੰਗਦੇ ਵਾਦਾ ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ ਛੋਟੇ ਪਿੰਡੀ ਵੱਜੀਆਂ ਸਾਡੇ ਪਿੰਡ 'ਚ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ ਉਹਦੀ 1,20,000 ਦੀ ਵਿਕਿਆ ਤੀ ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ ਜ਼ਿਮੀਂਦਾਰਾਂ ਕੋਲ ਆ ਜਾਂਦੇ ਆ ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ ਉਹ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ ਐ ਉਹਦੇ ਠੱਗੀਆਂ ਮਾਰਦੇ ਆ ਫਿਰ ਉਹਨੂੰ ਤੈਨੂੰ ਗੱਲਾਂ ਚਲਾਣ ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ ਕੱਲਾ ਸ਼ੇਅਰ ਕਰ ਦਿਓ ਵਿਚਾਰੇ ਦਾ 28 ਲੱਖ ਨਿਕਲਿਆ ਵੇ ਨਾਲੇ ਹੋਰ ਗਰੋਹ ਫੜ ਜਾਣ ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਸਾਰੇ ਪਸ਼ੂਆਂ 'ਚ ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ ਬੱਕਰੀਆਂ 'ਚ ਸਭ ਕੁਝ ਹੋ ਰਿਹਾ ਤੁਹਾਨੂੰ ਪਤਾ ਖਿੱਚ ਕੇ ਸ਼ੇਅਰ ਕਰ ਦਿਓ ਧੱਕਾ ਹੋਇਆ ਬਾਈ ਨਾਲ ਆਹ ਬਾਈ ਇੱਕ ਤਾਂ ਕਹਿੰਦਾ ਇਹ 70000 ਦਾ ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ ਬਾਈ ਤੁਸੀਂ ਜਾਣਕਾਰਾਂ ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ ਧੰਨਵਾਦ ਜੀ ਸ਼ੇਅਰ ਕਰ ਦਿਓ ਚਾਹੁੰਦੇ ਰਹੋ ਲੋ ਬਾਈ ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ 21000 ਦੀ ਵਿਕੀ ਆ ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ ਸਾਰਾ ਕੁਝ ਉਹ ਤੁਹਾਨੂੰ ਪਤੀ ਆ ਉਹ ਬੜਾ ਦੱਸਣ ਦੀ ਲੋੜ ਨਹੀਂ ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ ਉਹ ਸਭ ਨੂੰ ਪਤਾ ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ ਜ਼ਿਲ੍ਹਾ ਬਰਨਾਲਾ ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ ਆਹ ਘੋੜਾ 28 ਲੱਖ ਰੁਪਈਆ ਇਹਨਾਂ ਬਾਈਆਂ ਤੋਂ ਲੈ ਗਏ ਘੋੜਾ ਹੈਗਾ 2-3 ਲੱਖ ਦਾ ਵੀਡੀਓ ਸ਼ੇਅਰ ਕਰਿਓ ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ ਕੀ ਕੁਝ ਹੋ ਰਿਹਾ ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ ਮੈਂ ਦੱਸਦਾ ਵੀ ਆ ਉਧਰ ਜਾ ਕੇ ਕੱਲਾ ਜਾਣਾ ਸ਼ੇਅਰ ਕਰੀ ਜਾਓ ਕੋਈ ਅਫਸਰ ਨਹੀਂ ਸੁਣ ਰਿਹਾ ਕੋਈ ਸਰਕਾਰਾਂ ਨਹੀਂ ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ ਕਰਦੇ ਆ ਗੱਲਬਾਤ ਫੜੀ ਬਈ ਆ ਜਾ ਨੇੜੇ ਕਰ ਲਈ ਬਈ ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ ਮੈਂ ਤਾਂ ਇੰਨਾ ਹੈ ਵੀ ਨਹੀਂ ਪਰ ਇੱਥੇ ਆ ਖੜਾ ਬਾਈ ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ ਇਹ ਸਾਰਾ ਘੋੜਾ 3-4 ਲੱਖ ਦਾ ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ ਆ ਬਾਈ ਨਾਲ ਵੱਜੀ ਆ ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ ਕੀ ਤੋਂ ਮਰਜ਼ੀ ਪੁੱਛ ਲਈ ਪੂਰੇ ਅਮੀਰ ਬੰਦੇ ਆ ਇਹ ਪੂਰੀ ਵਧੀਆ ਰੋਟੀ ਖਾਂਦੇ ਆ ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ ਠੀਕ ਹੈ ਕੋਈ ਸਾਈਕਲ ਨਾਲ ਨਹੀਂ ਹੁੰਦਾ ਵਿੱਚ ਲੋਕ ਇਹਨੂੰ ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ
ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ ਇਹਦੇ ਜਵਾਨੀ ਵੀ ਸੁਣਾਂਗੇ ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਇਹਦਾ ਜਿਹੜਾ ਗਰੋਹ ਦੇ ਆਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਹੀ ਕਰਨ ਵਾਸਤੇ। ਫੈਕਟਰੀ ਜੋ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਹੀ ਕਰਨ ਵਾਸਤੇ, ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ ਵੀ ਉਹ ਘੋੜੇ ਦਾ ਸ਼ੌਕੀਨ ਆ ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ। ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਉਹਨਾਂ ਨੂੰ ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪਾਈਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪਾਈਪਾਂ ਲੈਣਾ, ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪਾਈਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਦਿੰਦਾ ਹੁੰਦਾ। 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪਾਈਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪਾਈਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਾਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ। ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ
ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ ਨਾ, ਆਇਆ ਨਹੀਂ। ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ, ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ। ਕਾਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਹੋਊ, ਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਹੈਗਾ। ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿਨਾਂ ਨੂੰ। ਨਹੀਂ, ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ। ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ, ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ। ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ, ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ। ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ। ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਹਾਂ, ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਾਹਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ। ਹਾਂ, ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਤੁਹਾਡੇ ਪਿੰਡੀ ਵੱਜੀਆਂ? ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ। ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ। 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ। ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ। ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਨਾ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ। ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ, ਤੁਹਾਨੂੰ ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ। ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲੰਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ। ਫੜੀ ਬਈ। ਹਾਂ, ਆ ਜਾ।
ਨੇੜੇ ਕਰ ਲਈ ਬਾਈ। ਆ ਖੜਾ ਘੋੜਾ ਮਾਰੀ ਬਾਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਕੋਈ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਹੋਇਆ ਸੀ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇਹਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ। ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ। ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਉਂਦੇ ਆ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ
ਕਹਿੰਦੇ ਬਾਈ ਜਲਦੀ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ ਜਲਦੀ ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ ਨਾਲੇ ਘੋੜਾ ਲੈ ਜਾਾਂਗੇ ਨਾਲੇ ਤੁਹਾਡੇ ਸਾਰੇ ਪੈਸੇ ਦੇ ਦਾਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ। ਸਾਰੇ ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਥਾਂ ਤੇ ਚਰਚਿਤ ਹੋਇਆ ਵਿਆ, ਹਰ ਥਾਂ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਸਾਡੇ ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ ਨਾ, ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਸੱਤਾਨੰਦ ਹਲਵਾਈ ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ ਚੋਂ ਵੀ ਕੁਛ ਆਪਾਂ ਨੂੰ ਬਣ ਜੂ, ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ, ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ, ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ, ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਆ ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਾਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ, ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ, ਛੋਟੇ ਪਿੰਡੀ ਵੱਜੀਆਂ। ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਨਾਲ ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ, ਇੱਕ ਮੱਝ ਜਿਵੇਂ ਉਹ ਉਹਨੂੰ ਨਫਾ ਦੇ ਦਿੰਦੇ ਆ। ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ, ਫਿਰ ਉਹਨੂੰ ਤੈਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1100 ਬੰਦਾ ਦੇਖਦਾ, ਕੱਲਾ ਸ਼ੇਅਰ ਕਰ ਦਿਓ। ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ, ਤੁਹਾਨੂੰ ਪਤਾ। ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ। ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋ ਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ। ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਈਆ ਨਾ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ,
ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ ਬਾਈ ਦੀ ਜਵਾਨੀ ਵੀ ਸੁਣਾਂਗੇ, ਤੁਹਾਨੂੰ ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ ਸ਼ੇਅਰ ਕਰੀ ਜਾਓ, ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਿਆ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰ ਰਹੇ ਆ। ਆ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ ਨੇੜੇ ਕਰ ਲਈ ਬਈ। ਆ ਖੜਾ ਘੋੜਾ ਮਾਰੀ ਬਈ ਕੈਮਰਾ ਇੱਧਰ। ਆ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆ ਬਾਈ ਨਾ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ, ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ, ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਹੈ ਤਾਂ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ ਉਹ ਭੱਗ ਜਾਂਦਾ ਸਰਦਾਰ। ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ, ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ RDS ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲਿਆਏ, ਲੈ ਕੇ ਖੜਾਤਾ, ਪੈਸੇ ਉਹਨੂੰ ਦੇ ਆਏ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਜਿਹੜੀ ਦੇਖੀ ਆ ਵੀ ਮੁੜ ਕੇ ਘੋੜਾ ਲੈਣ ਵਾਲਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲੇ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ, ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ, ਉੱਥੇ ਖੇਤ ਇਹਦਾ ਡੈਡੀ ਵਗ ਜਾਂਦਾ। ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਭਿੱਖੀ ਕੋਲੇ, ਭਿੱਖੀ ਕੋਲ ਮੱਤੀ, ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ
ਨਸ਼ੇ ਨੁਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ ਵੀ ਗਾਹਕ ਹਜ਼ਾਰਾਂ ਲੱਗੇ ਪਏ ਆ ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਏ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆਹ, ਹਰ ਥਾਂ ਇਹ ਠੱਗੀਆਂ ਵੱਜ ਰਹੀਆਂ। ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਥਾਣੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਈ ਸੀ। ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਛਾ, ਉਹ ਆਇਆ ਨਹੀਂਗਾ। ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ। ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ। ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ 'ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਇਹਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਤਾਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਕਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਕਹਿੰਦਾ ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆ ਜੀ ਆ ਇਹਦੇ ਵਿਚਾਰੇ ਘੋੜੇ ਦੇ ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ। ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ, ਸਾਂਭੀ ਜਾਂਦੇ ਆ। ਲਾ ਦੇਖੋ ਬਈ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ। 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ ਮੱਝਾਂ ਵਾਲੀ। ਪਹਿਲਾਂ ਉਹਨੂੰ ਮੱਝਾਂ ਦਾ ਕੀ ਕਰਦੇ ਆ, ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4 ਆ ਬਾਈ 1000-1100 ਬੰਦਾ ਦੇਖਦਾ। ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ ਨਿਕਲਿਆ ਵੇ, ਨਾਲੇ ਹੋਰ ਗਰੋਹ ਫੜ ਜਾਣ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ। ਸਾਰੇ ਪਸ਼ੂਆਂ 'ਚ, ਮੱਝਾਂ ਸਭ 'ਚ ਠੱਗੀਆਂ ਵੱਜ ਰਹੀਆਂ, ਬੱਕਰੀਆਂ 'ਚ ਸਭ ਕੁਝ ਹੋ ਰਿਹਾ। ਤੁਹਾਨੂੰ ਪਤਾ, ਖਿੱਚ ਕੇ ਸ਼ੇਅਰ ਕਰ ਦਿਓ। ਧੱਕਾ ਹੋਇਆ ਬਾਈ ਨਾਲ। ਆਹ ਬਾਈ ਇੱਕ ਤਾਂ ਕਹਿੰਦਾ ਇਹ 70,000 ਦਾ, ਇੱਕ ਕਹਿੰਦਾ ਕਿਹੜੀ ਗਧੇੜਾ ਇਹ ਲੱਖ ਰੁਪਏ ਦਾ। ਬਾਈ ਤੁਸੀਂ ਜਾਣਕਾਰਾਂ, ਤੁਹਾਨੂੰ ਪਤਾ ਵੀ ਇਹ ਕਿੰਨੇ ਕੁ ਦਾ ਘੋੜਾ। ਧੰਨਵਾਦ ਜੀ, ਸ਼ੇਅਰ ਕਰ ਦਿਓ, ਜਿਉਂਦੇ ਰਹੋ। ਲੋ ਬਾਈ, ਇਹ ਉਹ ਹਲਕੇ 'ਚ ਅਸੀਂ ਖੜੇ ਆ ਜਿੱਥੇ ਥੋੜੇ ਦਿਨ ਪਹਿਲਾਂ ਚੰਨੀ ਵਾਲੀ ਬੱਕਰੀ ਚਰਚਾ 'ਚ ਆਈ ਆ, 21,000 ਦੀ ਵਿਕੀ ਆ,
ਤੇ ਜਾਂ ਪਹਿਲਾਂ ਲੱਖਾਂ ਦੀਆਂ ਗੱਲਾਂ ਚੱਲੀਆਂ ਸੀ ਬੱਕਰੀ ਬਾਰੇ, ਸਾਰਾ ਕੁਝ ਉਹ ਤੁਹਾਨੂੰ ਪਤੀ ਆ, ਉਹ ਬਾਹਲਾ ਦੱਸਣ ਦੀ ਲੋੜ ਨਹੀਂ। ਇੱਥੇ ਜਿਹੜਾ ਮੋਬਾਈਲ ਸਮਾਰਦਾ ਹੀ ਲਾਭ ਉਗੋਕੇ ਵਾਲੇ ਨੇ, ਉਹਨੇ ਇਹਨੂੰ ਸਿੱਟਿਆ ਸੀ ਚੰਨੀ ਨੂੰ, ਉਹ ਸਭ ਨੂੰ ਪਤਾ। ਇੱਥੇ ਹੁਣ ਇੱਕ ਹੋਰ ਇਸੇ ਹਲਕੇ 'ਚ ਵੱਡਾ ਵਾਕਾ ਹੋ ਗਿਆ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਨ ਵਾਲਾ ਇੱਕ ਗਰੋਹ, ਘੋੜਿਆਂ ਵਾਲਾ ਗਰੋਹ ਪੂਰਾ ਇੱਥੇ ਚਰਚਿਤ ਹੋਇਆ ਵਿਆ। ਜ਼ਿਲ੍ਹਾ ਬਰਨਾਲਾ, ਪਿੰਡ ਢਿਲਮਾਂ 'ਚ ਆਹ ਘੋੜਾ 28 ਲੱਖ ਦਾ ਸੀ। ਮੈਂ ਦੱਸਦਾ ਵੀ ਕਿਵੇਂ ਇਹਦੇ 'ਚ ਠੱਗੀ ਵੱਜੀ। ਆਹ ਘੋੜਾ 28 ਲੱਖ ਰੁਪਇਆ ਇਹਨਾਂ ਬਾਈਆਂ ਤੋਂ ਲੈ ਗਏ। ਘੋੜਾ ਹੈਗਾ 2-3 ਲੱਖ ਦਾ। ਵੀਡੀਓ ਸ਼ੇਅਰ ਕਰਿਓ, ਸਾਰਾ ਕੁਝ ਦੱਸਾਂ ਵੀ ਕਿਵੇਂ ਠੱਗੀ ਮਾਰ ਰਹੇ ਆ, ਕਿਵੇਂ ਘੋੜੇ ਰੰਗ ਕਰਕੇ ਵੇਚ ਰਿਹਾ, ਕੀ ਕੁਝ ਹੋ ਰਿਹਾ, ਸਾਰਾ ਕੁਝ। ਉਹ ਬਾਈ ਦੀ ਜਵਾਨੀ ਵੀ ਸੁਣਾਂਗੇ ਤੁਹਾਨੂੰ, ਮੈਂ ਦੱਸਦਾ ਵੀ ਆ। ਉਧਰ ਜਾ ਕੇ ਕੱਲਾ ਕੱਲਾ ਜਾਣਾ, ਸ਼ੇਅਰ ਕਰੀ ਜਾਓ। ਕੋਈ ਅਫਸਰ ਨਹੀਂ ਸੁਣ ਰਿਹਾ, ਕੋਈ ਸਰਕਾਰਾਂ ਨਹੀਂ, ਬਹੁਤ ਵੱਡਾ ਗਰੋਹ ਆ ਤੇ ਵੱਡਾ ਹੀ ਕੰਮ ਆ ਇਹ। ਤੁਸੀਂ ਹੈਰਾਨ ਹੀ ਰਹਿ ਜਾਓਗੇ ਸੁਣ ਕੇ ਵੀ ਇਹ ਐਡਾ ਵਾਕਾ ਕਿਵੇਂ ਹੋ ਗਿਆ, ਵੀ ਕਿਵੇਂ ਲੋਕਾਂ ਨੂੰ ਇਹ ਕਲਨ ਬਣਾ ਕੇ ਕਰੋੜਾਂ ਰੁਪਏ ਦੀਆਂ ਠੱਗੀਆਂ ਮਾਰ ਰਹੇ ਆ। ਆਹ ਕਰਦੇ ਆ ਗੱਲਬਾਤ, ਫੜੀ ਬਈ। ਹਾਂ ਆ ਜਾ, ਨੇੜੇ ਕਰ ਲਈ ਬਈ। ਆਹ ਖੜਾ ਘੋੜਾ, ਮਾਰੀ ਬਈ ਕੈਮਰਾ ਇੱਧਰ। ਆਹ ਖੜਾ ਘੋੜਾ ਜਿਹੜੇ ਘੋੜੇ ਦੇ ਜਾਣਕਾਰ ਆ, ਮੈਂ ਤਾਂ ਇੰਨਾ ਹੈ ਵੀ ਨਹੀਂ, ਪਰ ਇੱਥੇ ਆ ਖੜਾ ਬਾਈ, ਹੋਰ ਵੀ ਇੱਥੇ ਜਾਣਕਾਰ ਖੜੇ ਆ ਘੋੜਿਆਂ ਦੇ। ਇਹ ਸਾਰਾ ਘੋੜਾ 3-4 ਲੱਖ ਦਾ, ਤੇ ਇਹ ਵੱਜੀ ਵੀ ਆ 28 ਲੱਖ ਦੀ ਠੱਗੀ। ਕਿਵੇਂ ਵੱਜੀ ਉਹ ਸਾਰੀ ਗੱਲ ਮੈਂ ਦੱਸਦਾ ਤੁਹਾਨੂੰ। ਆਹ ਬਾਈ ਨਾਲ ਵੱਜੀ ਆ। ਹੁਣ ਤੁਸੀਂ ਐ ਨਾ ਕਹੋ ਬਾਈ ਦਾ ਮੂੰਹ ਦੇਖ ਕੇ ਵੀ ਇਹ 28 ਲੱਖ ਵਾਲਾ ਦਾ ਸਿਸਟਮ ਨਹੀਂ। ਇਹਦੀ ਪੈਂਪਾਂ ਦੀ ਫੈਕਟਰੀ ਆ ਬਰਨਾਲਾ, ਜਿਹੜਾ ਜ਼ਿਲ੍ਹਾ ਤੇ ਪਿੰਡ ਢਿਲਵਾਂ। ਕੀ ਤੋਂ ਮਰਜ਼ੀ ਪੁੱਛ ਲਈ, ਪੂਰੇ ਅਮੀਰ ਬੰਦੇ ਆ ਇਹ, ਪੂਰੀ ਵਧੀਆ ਰੋਟੀ ਖਾਂਦੇ ਆ, ਪ੍ਰਮਾਤਮਾ ਦੀ ਇਹਨਾਂ ਦੇ ਕਿਰਪਾ। ਠੀਕ ਹੈ, ਕੋਈ ਸਾਈਕਲ ਨਾਲ ਨਹੀਂ ਹੁੰਦਾ। ਵਿੱਚ ਲੋਕ ਇਹਨੂੰ, ਵਿੱਚ ਜਦੋਂ ਇਹ ਲੋਕਾਂ ਕੋਲੇ ਆਉਂਦੀਆਂ ਗੱਲਾਂ ਦੱਸਦਾ, ਲੋਕ ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਏ ਤੇਰੇ ਕੋਲ ਕਿੱਥੇ ਹੋਣਗੇ। ਪਰ ਆਹ ਪਿੰਡ ਦਿਆਂ ਤੋਂ ਪੁੱਛ ਲਓ ਵੀ ਇਹਨੇ ਬਾਈ ਦੱਸੋ ਵੀ ਹੈਗੇ ਇਹਨਾਂ ਕੋਲੇ ਵਧੀਆ ਘਰੋਂ ਆ ਨਾ ਇਹ। ਹਾਂ, ਤੇ ਜਦੋਂ ਇਹ ਜਾਂਦਾ ਪ੍ਰਸ਼ਾਸਨ ਕੋਲੇ ਜਾਂ ਕਿਤੇ, ਇਹਨੂੰ ਕਹਿ ਦਿੰਦੇ ਆ ਵੀ ਇੰਨੇ ਰੁਪਈਆਂ ਦਾ ਹੈ ਨਹੀਂ ਮਾਲਕ, ਪਰ ਇਹ ਪੂਰੇ ਅਮੀਰ ਬੰਦੇ ਆ। ਤੇ ਇਹਦੀ ਬਾਈ ਦੀ ਗੱਲਬਾਤ, ਇਹਦੇ ਜਵਾਨੀ ਵੀ ਸੁਣਾਂਗੇ, ਤੇ ਮੈਂ ਵੀ ਦੱਸੂ ਬਾਈ ਕਿਵੇਂ ਵੱਜੀ ਠੱਗੀ। ਸਾਡੀ ਫੈਕਟਰੀ 'ਚ ਵੀਰੇ ਇਹ ਪਾਈਪਾਂ ਲੈਣਾ ਇੱਕ ਸਰਦਾਰ ਬਣ ਕੇ ਇਹਦਾ ਜਿਹੜਾ ਗਰੋਹ ਦੇ ਆਪਸ ਵਿੱਚ ਪਲੈਨਿੰਗ ਬਣਾਈ ਵੀ ਸੀ। ਜਦੋਂ ਸਰਦਾਰ ਨਾਲ ਇੱਕ ਮੁੰਸ਼ੀ ਆਇਆ ਸੀ, ਉਹ ਫੈਕਟਰੀ ਜਾ ਕੇ ਕਹਿੰਦਾ ਵੀ 40 ਕਿੱਲਿਆਂ 'ਚ ਪਾਈਪਾਂ ਪਾਉਣੀਆਂ ਨੇ। ਤੇ ਜਦੋਂ 40 ਕਿੱਲੇ ਪਾਈਪਾਂ ਪਾਉਣੀਆਂ ਨੇ, ਕਹਿੰਦਾ ਵੀ ਕੱਲ ਨੂੰ ਮੈਂ ਇੱਕ ਬੰਦਾ ਭੇਜੂਗਾ, ਤੇ ਵੀ ਉਹ ਤੁਸੀਂ ਉਹਦੇ ਨਾਲ ਪਾਈਪਾਂ ਦੀ ਗੱਲ ਕਰਿਓ ਵੀ ਅੱਜ ਮੈਂ। ਉਹ ਭੱਗ ਜਾਂਦਾ ਸਰਦਾਰ, ਅਗਲੇ ਦਿਨ ਉਹੀ ਮੁੰਸ਼ੀ ਭੇਜ ਦਿੰਦਾ ਪਾਈਪਾਂ ਦੀ ਸਾਈ ਕਰਨ ਵਾਸਤੇ। ਫੈਕਟਰੀ ਦੇ ਡੈਡੀ ਕੋਲ ਆ ਜਾਂਦੇ ਆ ਪਾਈਪਾਂ ਦੀ ਸਾਈ ਕਰਨ ਵਾਸਤੇ। ਉਹਨੂੰ ਗੱਲਾਂ ਪਾਈਪਾਂ ਦੀ ਕਰਦਾ ਕਹਿੰਦਾ ਸਰਦਾਰ ਨੇ ਘੋੜਾ ਰੱਖਣਾਗਾ, ਵੀ ਉਹ ਘੋੜੇ ਦਾ ਸ਼ੌਕੀਨ ਆ, ਵੀ ਆਪਾਂ ਉਹਨੂੰ ਘੋੜਾ ਲੈ ਕੇ ਦੇ ਦਿੰਦੇ ਆ, ਵੀ ਮੱਤੀ ਖੜਾਗਾ। ਤੇ ਜਦੋਂ ਉਹ ਗੱਲਾਂ ਚੱਲ ਜਾਂਦੇ ਨੇ, ਡੈਡੀ ਨੂੰ ਚਾਹ ਪਿਉਂਦੇ ਆ, ਪਰ ਚਾਹ 'ਚ ਕੀ ਪਾਇਆ ਹੈ ਜਾਂ ਉਹਨੂੰ ਗੱਲਾਂ 'ਚ ਲਾ ਲਿਆ। ਤੇ ਸਾਡੀ ਗੱਡੀ ਤੇ ਉੱਥੇ ਪਿੰਡ ਜੋ ਜਿਹੜੇ ਇੱਥੋਂ ਘੋੜਾ ਲੈ ਕੇ ਆਏ ਉੱਥੇ ਵਾਗੇ। ਤੇ ਉੱਥੇ ਜਾ ਕੇ ਜਿਹੜਾ ਉਹ ਬੰਦਾ ਮੁੰਸ਼ੀ ਸੀਗਾ, ਜਿਹੜਾ ਬੰਦਾ ਵਿੱਚ ਪਾਇਆ ਵੈਸੇ ਉਹਨਾਂ ਦਾ, ਉਹ ਬੰਦੇ ਨੇ ਗੱਲ ਕੀਤੀ ਸਰਦਾਰ ਨਾਲ। ਕਹਿੰਦਾ ਵੀ ਸਰਦਾਰ ਅਸੀਂ ਘੋੜਾ ਲੈ ਰਹੇ ਹਾਂ ਤੁਹਾਡੇ ਵਾਸਤੇ, ਵੀ ਇੰਨੇ ਲੱਖ ਦਾ ਸੌਦਾ ਕਰ ਲਿਆ। ਤੇ ਜਦੋਂ ਉਹਨਾਂ ਨੇ ਸਾਈ ਕਰ ਲਈ ਘੋੜੇ ਦੀ, 3.5 ਲੱਖ ਰੁਪਇਆ ਉੱਥੇ ਉਹਨਾਂ ਨੇ ਪਹਿਲਾਂ ਆਪਦੇ ਕੋਲ ਦਿੱਤਾ। ਫਿਰ ਉਹ ਸਰਦਾਰ ਦਾ ਫੋਨ ਉਹਦੇ ਲਾਇਆ ਹੋਇਆ ਸੀਗਾ, ਜਿਹੜਾ ਦਲਾਲ ਸੀਗਾ। ਉਹਨੂੰ ਕਹਿੰਦਾ ਵੀ ਤੁਸੀਂ ਲਾਲੇ ਤੋਂ ਉਧਾਰੇ ਪੈਸੇ ਲੈ ਲਓ, ਵੀ 3 ਲੱਖ ਰੁਪਇਆ 3.5 ਲੱਖ ਰੁਪਇਆ ਹੋਰ ਲੈ ਲਓ ਤੂੰ, ਵੀ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਪਾਈਪਾਂ ਪਵਾਵਾਂਗੇ ਉਦੋਂ ਹਿਸਾਬ ਕਿਤਾਬ ਕਰ ਲਾਂਗੇ। ਤੇ ਲਾਲੇ ਨੂੰ, ਡੈਡੀ ਨੂੰ ਕਹਿੰਦਾ ਵੀ ਤੁਸੀਂ ਪੈਸੇ ਇਹਨੂੰ ਹੋਰ ਦੇ ਦਿਓ। ਤੇ ਵੀ ਮੈਂ ਜਦੋਂ ਪਾਈਪਾਂ ਪਵਾਈਆਂ ਆਪਾਂ ਹਿਸਾਬ ਕਰ ਲਾਂਗੇ। ਤੇ ਡੈਡੀ ਨੇ 3 ਲੱਖ ਰੁਪਏ ਮੈਥੋਂ ਫੜ ਕੇ ਉਹ ਬੰਦੇ ਨੂੰ ਸਹੀ ਦਾ ਦੇਤਾ। ਤੇ ਸਰਦਾਰ ਕਹਿੰਦਾ ਅਗਲੇ ਦਿਨ, ਸਰਦਾਰ ਕਹਿੰਦਾ ਵੀ ਤੁਸੀਂ ਘੋੜਾ ਹੱਕ ਕੇ ਲਿਆਓ ਉਹਨਾਂ ਦੇ ਘਰੋਂ, ਵੀ ਮੈਂ ਤੁਹਾਡੇ ਫੈਕਟਰੀ ਤੋਂ ਘੋੜਾ ਲੈ ਜਾਊਂਗਾ, ਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਫੜ ਕੇ ਇੱਥੋਂ ਮੰਡੀ ਚੋਂ। ਤੇ ਡੈਡੀ ਨੇ ਕੀ ਕੀਤਾ, ਮੰਡੀ 'ਚ ਲੋਕਾਂ ਤੋਂ ਪੈਸੇ ਫੜ ਲਏ, ਤੇ ਬਾਕੀ ਬੈਂਕ ਰਾਹੀਂ ਅੱਧੇ ਪੈਸੇ ਉਹਨਾਂ ਨੂੰ ਆਰਡੀਐਸ ਕਰਾਤੇ, ਬੈਂਕ ਰਾਹੀਂ ਉਹਦੇ ਖਾਤੇ 'ਚ ਪਵਾਤੇ, ਤੇ ਅੱਧੇ ਪੈਸੇ ਲੋਕਾਂ ਤੋਂ ਫੜ ਕੇ ਦੇਤੇ। ਘੋੜਾ ਉਹਨਾਂ ਦੇ ਘਰੋਂ ਫੈਕਟਰੀ 'ਚ ਲੈ ਕੇ ਖੜਾਤਾ, ਪੈਸੇ ਉਹਨੂੰ ਦੇ। ਤੇ ਮੁੜ ਕੇ ਕਿਹੜਾ ਸਰਦਾਰ ਆਉਣਾ ਸੀਗਾ, ਮੁੜ ਕੇ ਜਦੋਂ ਸਾਰਾ 28 ਲੱਖ ਦੀ ਠੱਗੀ ਵੱਜੀ, ਤੇ ਮੁੜ ਕੇ ਸਾਰੇ ਪੈਸੇ ਲੈ ਗਏ। ਮੁੜ ਕੇ ਘੋੜਾ ਖੜਾ ਕੇ ਸਾਡਾ ਰੇੜੀ ਦੇਖੀ ਜਾਵੇ ਵੀ ਮੁੜ ਕੇ ਘੋੜਾ ਲੈਣਾ ਸਰਦਾਰ ਤਾਂ ਆਇਆ ਹੀ ਨਹੀਂ। ਉਹਨੇ ਕਿਹੜਾ ਆਉਣਾ ਸੀ, ਸਾਰੇ ਰਲੇ ਮਿਲ ਕੇ ਸੀਗੇ। ਹੁਣ ਮੈਂ ਸਮਝਾਉਣਾ ਬਾਈ ਪੂਰੀ ਗੱਲ, ਮਾੜਾ ਜਿਹਾ ਤੁਹਾਨੂੰ ਉੱਚੀ ਜੀ ਬੋਲ ਕੇ ਸਮਝਾਉਣਾ। ਬਾਈ ਨੇ ਵੀ ਚਲੋ ਜਿੰਨੀ ਸਮਝਾਈ। ਗੱਲਬਾਤ ਇਹ ਸੀ ਬਾਈ, ਇਹਨਾਂ ਦੀ ਹੈਗੀ ਆ ਫੈਕਟਰੀ ਪੈਂਪਾਂ ਦੀ। 2 ਜਾਣੇ ਆਏ, ਦੋ ਗੱਡੀਆਂ ਭਰ ਕੇ ਆਏ, ਪੂਰੀ ਫੁੱਲ ਪਾਰਟੀ ਆਈ। ਇੱਕ ਬਣ ਗਿਆ ਮੁਨਸੀ ਦੀ ਗੱਡੀ ਬਣਾ ਲਈ, ਇੱਕ ਬਣਾ ਲਈ ਸਰਦਾਰ ਦੀ। ਇਦੋਂ ਬਾਅਦ ਇਹਨਾਂ ਤੋਂ ਜਦੋਂ ਪੈਂਪਾਂ ਲੈਣਾ, ਇਹ ਦੋਨਾਂ ਚੋਂ ਸਰਦਾਰ ਨੂੰ ਆ ਜਾਂਦਾ ਫੋਨ। ਸਰਦਾਰ ਕਹਿੰਦਾ ਮੈਨੂੰ ਤਾਂ ਫੋਨ ਆ ਗਿਆ, ਮੈਂ ਤਾਂ ਚੱਲਿਆ। ਸਰਦਾਰ ਵਗ ਜਾਂਦਾ। ਜਿਹੜਾ ਮੁਨਸੀ ਆ, ਮੁਨਸੀ ਇਹਦਾ ਡੈਡੀ ਕੋਲੇ ਰਹਿ ਜਾਂਦਾ।
ਤੇ ਮੁਨਸੀ ਦੇ ਡੈਡੀ ਨੂੰ ਕਹਿੰਦਾ ਵੀ ਆ ਚੱਲੀਏ ਸਾਡੇ ਖੇਤ ਚੱਲਦੇ ਆ, ਉੱਥੇ ਪੈਂਪਾਂ ਦਿਖਾਉਣੇ ਵੀ ਕਿਵੇਂ ਦੱਬਣੀਆਂ, ਕਿੰਨੇ ਰੁਪਈਆਂ ਦੀਆਂ ਪੈਣਗੀਆਂ, ਵੀ ਸਾਨੂੰ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹਦੇ ਡੈਡੀ ਨੂੰ ਕਹਿੰਦਾ ਵੀ ਤੁਸੀਂ ਐਸਟੀਮੇਟ ਲਾ ਕੇ ਦੱਸੋ। ਇਹ ਵਗ ਜਾਂਦੇ ਉੱਥੇ ਖੇਤ, ਇਹਦਾ ਡੈਡੀ ਵਗ ਜਾਂਦਾ ਉੱਥੇ ਜਾਣ ਕੇ ਆਪਦੇ ਬੰਦੇ ਤੋਂ ਹੀ ਫੋਨ ਕਰਾ ਲੈਂਦੇ ਆ, ਕਹਿੰਦੇ ਵੀ ਮੱਤੀ ਫਰੀਦਕੋਟ ਜ਼ਿਲ੍ਹੇ 'ਚ ਸੀ ਨਾ, ਨਹੀਂ ਆਹ ਭਿੱਖੀ ਕੋਲੇ, ਭਿੱਖੀ ਕੋਲ ਮੱਤੀ ਕਹਿੰਦੇ ਵੀ ਘੋੜਾ ਖੜਾਗਾ। ਤੇ ਇਹਦਾ ਜਿਹੜਾ ਡੈਡੀ ਸੀ ਉਹਨੂੰ ਕਹਿੰਦੇ ਵੀ ਤੂੰ ਨਾਲ ਹੀ ਚੱਲ ਵੜਾ, ਆਪਾਂ ਘੋੜਾ ਮਿੰਟ 'ਚ ਦੀ ਲਿਆਉਣੇ ਆ, ਭੱਜ ਕੇ ਤੂੰ ਨਾਲ ਚੱਲ ਵੜਾ। ਉਹ ਮੁਨਸੀ ਕੋਲੇ 3.5 ਲੱਖ ਰੁਪਇਆ ਸੀ। ਉੱਥੇ ਉਹ ਮੂਰਲਾ ਮੁੱਕਰ ਜਾਂਦਾ। ਪਹਿਲਾਂ ਤਾਂ ਇਹਦੇ ਡੈਡੀ ਨੂੰ ਚਾਹ ਨਸ਼ੇ ਵਾਲੀ ਪਤਾ ਨਹੀਂ ਕਿਹੜੀ ਪਿਆਨ ਦੇ, ਦੋ ਥਾਂ ਅੱਡੋ ਅੱਡੀ ਚਾਹ ਲੈ ਕੇ ਆਉਂਦੇ ਆ। ਉੱਥੇ ਜਾ ਕੇ ਉਹ ਘੋੜਾ ਵਾਲਾ ਕਹਿੰਦਾ ਵੀ ਮੇਰੇ ਨਾਲ ਸੌਦਾ ਤਾਂ ਤੁਹਾਡਾ ਵੱਜ ਗਿਆ, ਪਰ 7 ਲੱਖ ਰੁਪਇਆ ਦਿਓ, ਫੇਰ ਮੈਂ ਘੋੜੇ ਦਾ ਤੁਹਾਡੀ ਪੱਕੀ ਸਾਈ ਹੂ, ਨਹੀਂ ਇੰਨੇ ਮਹਿੰਗਾ 28 ਲੱਖ ਦਾ ਮੈਂ ਨਹੀਂ ਆ ਦਿੰਦਾ ਹੁੰਦਾ, 7 ਲੱਖ ਅੱਜ ਹੀ ਭਰੋ। 3.5 ਲੱਖ ਮੁਨਸੀ ਨੇ ਕੋਲੋਂ ਭਰਤਾ, 3.5 ਲੱਖ ਦੇ ਡੈਡੀ ਨੇ ਭਰਤਾ। ਜਦੋਂ ਉਹਨੂੰ 7 ਲੱਖ ਦੇ ਆਏ ਤੇ ਇਦੋਂ ਬਾਅਦ ਇਹ ਘਰੇ ਆ ਗਏ। ਉਹ ਇਦੋਂ ਬਾਅਦ ਉਹਨਾਂ ਨੇ ਜਗਾੜ ਲਾਇਆ, ਘੋੜਾ ਹੋਰ ਆਥਣ ਨੂੰ ਚੜਾ ਕੇ ਇਹਨਾਂ ਦੇ ਪਿੰਡ ਲੈ ਢਿਲਮਾ ਲਿਆ ਕੇ ਘੋੜਾ। ਕਹਿੰਦੇ ਬਾਈ ਜਲਦੀ ਲਾ ਲਓ, ਵੀ ਗਾਹਕ ਹਜ਼ਾਰਾਂ ਲੱਗੇ ਪਏ ਆ, ਵੀ ਤਾਂ 28 ਲੱਖ ਦਾਗਾ, ਜਲਦੀ ਤੁਸੀਂ ਬੰਨ ਲਓ। ਇਹਨਾਂ ਨੂੰ ਵੀ ਲੱਗਿਆ ਵੀ ਯਾਰ 28 ਲੱਖ ਦਾ ਘੋੜਾ, ਵੀ ਪੈਂਪਾਂ ਵਾਲੇ ਕਿਵੇਂ ਮੁੱਕਰ ਜਾਣਗੇ, ਵੀ ਆਪਾਂ ਲਾ ਲਓ। ਇਹਨਾਂ ਨੇ ਜਦੋਂ ਸਰਦਾਰ ਨੂੰ ਫੋਨ ਕੀਤਾ, ਸਰਦਾਰ ਕਹਿੰਦਾ ਐਂ ਕਰੋ 28 ਲੱਖ ਰੁਪਇਆ ਤੁਸੀਂ ਦੇ ਦਿਓ, ਘੋੜਾ ਘਰੇ ਬੰਨ ਲਓ, ਤੜਕੇ ਨਾਲੇ ਪੈਂਪਾਂ ਲੈ ਜਾਾਂਗੇ, ਨਾਲੇ ਘੋੜਾ ਲੈ ਜਾਾਂਗੇ, ਨਾਲੇ ਤੁਹਾਡੇ ਸਾਰੇ ਪੈਸੇ ਦੇ ਦਿਆਂਗੇ। ਸਰਦਾਰ ਤੇ ਉਹ ਮਲੀਮ ਕਹਿੰਦੇ ਉਹਨਾਂ ਨੇ ਉੱਥੋਂ ਫੋਨ ਕਰਤਾ ਲੁਧਿਆਣਿਓਂ, ਕਹਿੰਦੇ ਅਸੀਂ ਤਾਂ ਲੁਧਿਆਣੇ ਗਏ ਵੇ ਆ। ਇਹਦੇ ਡੈਡੀ ਨੇ ਘੋੜਾ ਲਾ ਲਿਆ, 28 ਲੱਖ ਰੁਪਇਆ ਦੇਤਾ। ਇਦੋਂ ਬਾਅਦ ਉਹਨਾਂ ਨੂੰ ਜਦੋਂ 28 ਲੱਖ ਮਿਲ ਗਿਆ, ਉਹ ਰਲੇ ਮਿਲੇ ਸੀਗੇ, ਆ ਘੋੜਾ ਤਾਂ 3 ਲੱਖ ਦਾ ਸੀ, ਉਹ ਹੋ ਗਏ ਤਿੱਤਰ ਸਾਰੇ। ਇਹ ਦੁਬਾਰੇ ਕਹਾਣੀ ਜਿਹੜੇ ਨਵੇਂ ਜੁੜਿਆ ਸੁਣ ਲਓ, ਵੀ ਇਹ ਕਹਾਣੀ ਇਹ ਸੀ ਵੀ ਇਹ ਗਰੋਹ ਥਾਂ ਤੇ ਚਰਚਿਤ ਹੋਇਆ ਵਿਆਹ, ਹਰ ਥਾਂ ਠੱਗੀਆਂ ਵੱਜ ਰਹੀਆਂ, ਅਫਸਰ ਤੇ ਸਰਕਾਰ ਸੁਣ ਨਹੀਂ ਰਹੇ। ਬਈ ਡੀਐਸਪੀ ਜਾਂ ਸਾਰੇ ਕਿਤੇ ਜਾ ਕੇ ਆਓ ਤੁਸੀਂ? ਨਹੀਂ ਤੱਪੇ ਠਾੜੇ 'ਚ ਤਾਂ ਗਈ ਨਹੀਂ ਸੀ, ਸਿੱਧਾ ਐਸਐਸਪੀ ਕੋਲ ਗਏ ਸੀ, ਉਹਨਾਂ ਨੇ ਅਸਰ ਟਾਈਮ ਦਿੱਤਾ ਸੀਗਾ, ਉਹ ਬੰਦਾ ਆਇਆ ਨਹੀਂ। ਅੱਜ ਉਹ ਆਇਆ ਨਹੀਂਗਾ, ਨਾ ਆਇਆ ਨਹੀਂ, ਉਹਨੇ ਸਮਝੌਤਾ ਵਾਸਤੇ ਗੱਲ ਕਰਨੀ ਸੀ। ਤੇ ਇਹ ਕੱਲੀ ਠੱਗੀ ਇੱਥੇ ਨਹੀਂ ਵੱਜੀ, ਸੰਗਰੂਰ ਵੀ ਇੱਕ ਹੰਡੇ ਵੱਜੀ, ਹੰਡੇ ਉਹ ਤੋਂ ਲੈ ਕੇ 40 ਲੱਖ ਰੁਪਇਆ, 40 ਲੱਖ ਹੰਡਿਆਏ ਵੱਜ ਗਈ। ਸੱਤਾਨੰਦ ਹਲਵਾਈ ਆ। ਅੱਛਾ, ਕਿਹੜਾ? ਸੱਤਾਨੰਦ ਹਲਵਾਈ। ਤੇ ਸੰਗਰੂਰ ਰੰਗ ਕਰਕੇ 23 ਲੱਖ ਦੀ ਉਹ। ਹਾਂ, ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਪੈ ਗਈ। ਉਹ ਦੁਬਾਰੇ ਸੁਣ ਲਓ ਵੀ 28 ਲੱਖ ਦੀ ਠੱਗੀ ਕਿਵੇਂ ਵੱਜੀ, ਕਿਵੇਂ ਉਹ ਮਲੀਮ ਤੇ ਸਰਦਾਰ ਬਣ ਕੇ ਕਿਵੇਂ ਇਹਨਾਂ ਤੋਂ ਪੈਂਪਾਂ ਲੈਣ ਆਏ, ਕਿਵੇਂ ਇਹਨਾਂ ਤੋਂ 28 ਲੱਖ ਕਢਾਇਆ। ਇਹ ਵੀ ਮੰਨ ਲਓ ਯਾਰ, ਬੰਦਾ ਲਾਲਚ 'ਚ ਪੈਸਿਆਂ ਦਾ ਹਰੇਕ ਲਾਲਚ ਕਰਦਾਗਾ, ਕਲਯੁਗ ਦਾ ਟਾਈਮ ਆ, ਤੁਹਾਨੂੰ ਪਤੀ ਆ। ਇਹ ਨਹੀਂ ਪਤਾ ਡੈਡੀ ਵੀ ਲਾਲਚ ਕਰ ਗਿਆ ਵੀ 28 ਲੱਖ ਰੁਪਏ 'ਚੋਂ ਵੀ ਕੁਛ ਆਪਾਂ ਨੂੰ ਬਣ ਜੂ। ਯਾਰ ਸਾਰਾ ਕੁਝ ਹੀ ਹੋ ਜਾਂਦਾ, ਕਿਉਂਕਿ ਮਨੁੱਖ ਲਾਲਚੀ ਆ। ਵੀ ਆਹ ਘੋੜਾਗਾ ਤੁਸੀਂ ਦੇਖ ਲਓ, ਜਿਹੜੇ ਦੇਖ ਰਹੇ ਹੋ ਵੀ ਇਹ ਕਿੰਨੇ ਕੁ ਦਾ ਹੋਊਗਾ, ਆਹ ਦੇਖ ਲਓ, ਇਹ ਸਾਰਾ 2.5-3 ਲੱਖ ਦਾ ਉੱਪਰ 28 ਲੱਖ ਦੀ ਠੱਗੀ ਵੱਜ ਗਈ। ਖਿੱਚ ਕੇ ਸ਼ੇਅਰ ਕਰ ਦਿਓ। ਚੰਨੀ ਦੀ ਬੱਕਰੀ ਵਾਲਾ ਭਦੌੜ ਵਾਲਾ ਇਹ ਹਲਕਾਗਾ, ਲਾਭ ਸਿੰਘ ਉਗੋ ਕੇ ਨੇ ਚੰਨੀ ਇੱਥੇ ਮਾਂਜਿਆ ਸੀ, ਉਹ ਮੋਬਾਈਲ ਵਾਲੇ ਨੇ। ਇਹ ਚਰਚਿਤ ਪਹਿਲੇ ਵੀ ਬਹੁਤ ਰਿਹਾ ਹਲਕਾ, ਪਰ ਅੱਜ ਜੇ ਤੁਸੀਂ ਵੀਡੀਓ ਫੁੱਲ ਸ਼ੇਅਰ ਕਰਤੀ, ਸਾਰੀ ਦੁਨੀਆ ਤੇ ਵਾਇਰਲ ਕਰਤੀ, ਤੇ ਇਹ ਹਲਕੇ ਨੇ ਫੇਰ ਚਰਚਿਤ ਹੋ ਜਾਣਾ। ਆਹ ਘੋੜਾ ਜਿਹੜੇ ਜਾਣਕਾਰ ਆ, ਮੈਨੂੰ ਤਾਂ ਇਹਨਾਂ ਪਤਾ ਨਹੀਂ, ਇਹ ਘੋੜਾ ਸਾਰੀ 3 ਲੱਖ ਦਾ ਗਾ, ਇੱਥੇ ਸਾਰੇ ਕਹਿੰਦੇ ਆ। ਇੱਕ ਤੁਹਾਨੂੰ ਹੋਰ ਦੱਸਦਾ ਇਹ 'ਚ ਨਵੀਂ ਗੱਲ ਆ। ਉਹ ਬਾਈ ਕਿੱਥੇ ਘੋੜਾ ਸਾਹਮਣ ਵਾਲਾ? ਉਰੇ ਆ, ਤੂੰ ਸਾਹਮਣਾ ਆ ਸੀਗਾ। ਆਹਾ ਬਚੀ ਇਹਨੇ 1000 ਰੁਪਏ ਦਿੰਦਾ ਨੂੰ। ਨਹੀਂ ਇਹ ਤਾਂ ਵੈਸੇ ਵੇਲੇ ਰੱਖਿਆ ਹੋਇਆ ਹੈਗਾ। ਇਹ ਤਾਂ ਕਿਸੇ ਵਿਚਾਰੇ ਲੋਕਾਂ ਦੇ ਖੜਾਉਣੇ ਸੀ, ਕਦੇ ਕਿਸੇ ਕੋਲ ਖੜਾਉਣੇ ਆ, ਸਾਥੋਂ ਸਾਂਭਿਆ ਨਹੀਂ। ਬਾਈ ਇਹਦਾ ਕਸੂਰ ਨਹੀਂ, ਇਹ ਘੋੜਾ ਘਾੜਾ ਸਾਂਭਣ ਵਾਲਾ ਹੈ ਨਹੀਂ। ਹੁਣ ਇਹਨੇ ਬੰਦਾ ਰੱਖਿਆ ਹੋਇਆ 1000 ਰੁਪਏ ਦਾ। ਨਹੀਂ ਵੈਸੇ ਕਿਸੇ ਦੇ ਜ਼ਿਮੀਂਦਾਰਾਂ ਨੇ ਅੱਛਾ, ਜ਼ਿਮੀਂਦਾਰਾਂ ਦੇ। ਹਾਂ, ਪਰ ਜ਼ਿਮੀਂਦਾਰ ਨੂੰ ਵੀ ਤੂੰ ਪੈਸੇ ਤਾਂ ਦਿੰਦੇ ਹੀ ਹੋਏਗਾ ਕਿ ਨਹੀਂ? ਆਪਣੇ ਲਿਆਜੀ ਆ ਇਹਦੇ ਵਿਚਾਰੇ ਘੋੜੇ ਦੇ, ਉਹਦੇ ਕਰਕੇ ਚੱਲ ਠੀਕ ਆ, ਉਹਦਾ ਪੁੰਨ ਖਾਤਰ ਵੀ ਚੱਲ ਪਾਣੀ ਪਈ ਜਾਂਦੇ ਆ, ਵੀ ਇਹਨੂੰ ਸਾਂਭੀ ਜਾਂਦੇ ਵੀ ਇਹ ਭੁੱਖਾ ਨਾ ਮਰੇ, ਪਰ ਉਹਦਾ ਫਿਰ ਚੰਗਿਆ ਜ਼ਿਮੀਂਦਾਰ ਨਹੀਂ ਤਾਂ ਫਿਰ ਅਗਲਾ ਪੈਸੇ ਲੈਂਦਾ ਵੀ ਯਾਰ ਮੈਂ ਸਾਂਭਦਾ। ਜ਼ਿਮੀਂਦਾਰ ਨੇ ਸਾਂਭਦਾ ਵਿਚਾਰੇ, ਹੁਣ ਆ ਸਾਂਭੀ ਜਾਂਦੇ ਆ, ਘਰ ਵਾਲੇ ਸਾਂਭੀ ਜਾਂਦੇ ਆ। ਲਾ ਦੇਖੋ ਬਈ, ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਰਹੀਆਂ, 28 ਲੱਖ ਦੀ ਵੱਜੀ ਆ। ਆਹ ਕਹਾਣੀ ਤੁਹਾਨੂੰ ਮੈਂ ਸਮਝਾਤੀ ਵੀ 2 ਜਣੇ ਮੁਨਸੀ ਤੇ ਸਰਦਾਰ ਪੈਂਪਾ ਲੈਣ ਆਏ ਸੀਗੇ। ਇਸ ਤੋਂ ਬਾਅਦ ਮੁਨਸੀ ਇਹਦਾ ਡੈਡੀ ਨੂੰ ਲੈ ਗਿਆ, ਆ ਮੁੰਡੇ ਦੇ ਨੂੰ, ਡੈਡੀ ਨੂੰ ਇਹਦੇ ਨੂੰ ਲਿਜਾ ਕੇ ਉੱਥੇ ਪੈਸੇ ਇਹਨਾਂ ਤੋਂ ਭਰਾ ਲੇ, ਤੇ ਘੋੜਾ ਆ ਖੜਾਗਾ, ਬਾਕੀ ਸਭ ਤਿੱਤਰ ਹੋ ਗਏ। ਹੋਰ ਬਾਈ ਕੀ ਕਹਿਣਾ ਚਾਹੁੰਦਾ? ਬਾਈ ਉਹ ਪੈਸੇ ਵੀ ਆਪਣੇ ਪੱਕੇ ਖਾਤੇ ਰਾਹੀਂ ਦਿੱਤੇ ਹੋਏ, ਜਿਹੜੀ ਫੈਕਟਰੀ ਦੀ ਲਿਮਟ ਆ, ਸਾਰੇ ਪੈਸੇ ਅੱਧੇ ਪੈਸੇ ਤਾਂ ਉਹਦੇ ਰਾਹੀਂ ਆਰਡੀਐਸ ਹੋਏ ਵੇ ਆ। ਉਹਦੇ ਪੱਕੇ ਰਾਹੀਂ ਖਾਤੇ ਰਾਹੀਂ ਗਏ ਵੇ ਆ। ਬਾਕੀ ਹੋਰ ਬਹੁਤ ਠੱਗੀਆਂ ਨੇ। ਆ ਬਾਈ ਕਹਿੰਦਾ ਚੱਕਾਂ ਦੇ ਮੁੰਡੇ ਨਾਲ ਵੀ ਇਹੀ ਗੱਲ ਹੋਈ ਆ। ਮੈਂ ਕਹਿੰਦਾ ਬਹਾਲੇ ਠੱਗੇ ਨੇ, ਪਰ ਉਹ ਬੰਦੇ ਹਜੇ ਸੰਗਦੇ ਵਾਧਾ, ਡਰਦੇ ਥੋੜਾ ਜਿਹਾ ਵੀ ਮੂਰੇ ਨਹੀਂ ਆਉਂਦੇ। ਆ ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਇਹ ਗਰੋਹ ਬਾਹਰ ਨਿਕਲਿਆ ਵੇ। ਪਸ਼ੂਆਂ ਮੱਝਾਂ 'ਚ ਵੀ ਠੱਗੀਆਂ ਵੱਜ ਰਹੀਆਂ। ਛੋਟੇ ਪਿੰਡੀ ਵੱਜੀਆਂ, ਸਾਡੇ ਪਿੰਡ ਵੱਜੀ ਆ ਉਹ ਬੰਦੇ ਨੇ, ਮੱਝਾਂ ਵਾਲੀ। ਪਤਾ ਉਹਨੂੰ ਮੱਝਾਂ ਦਾ ਕੀ ਕਰਦੇ ਆ? ਮੱਝਾਂ ਨੇ ਜਿਵੇਂ ਲੱਖ ਦੀ ਮੱਝ ਆ, ਉਹਦੀ 1,20,000 ਦੀ ਵਿਕਿਆ ਤੀ। ਦੂਜੀ ਵਾਰ ਫਿਰ ਉਹ ਕੋਲ ਮੱਝਾਂ ਲੈ ਜਾਂਦੇ ਆ, ਕਿਸੇ ਬੰਦੇ ਕੋਲੋਂ, ਜ਼ਿਮੀਂਦਾਰਾਂ ਕੋਲ ਆ ਜਾਂਦੇ ਆ। ਇੱਕ ਮੱਝ ਜਿਵੇਂ ਉਹਨੂੰ ਨਫਾ ਦੇ ਦਿੰਦੇ ਆ, ਤੀਜੀ ਵਾਰ ਉਹਨੂੰ ਕਹਿੰਦੇ ਵੀ ਘੋੜੇ 'ਚ ਫਸਾਉਣੇ ਤੈਨੂੰ ਅਸੀਂ, ਉਹਨੂੰ ਘੋੜੇ 'ਚ ਫਸਾ ਦਿੰਦੇ ਆ ਵੀ ਆਪਾਂ ਘੋੜਾ 22 ਲੱਖ ਦਾ ਲੈ ਕੇ ਆਪਾਂ 3-4 ਲੱਖ ਨਫਾ ਲੈ ਕੇ 25 ਲੱਖ ਦਾ ਵੇਚ ਦਾਂਗੇ। ਐ ਉਹਦੇ ਨਾਲ ਠੱਗੀਆਂ ਮਾਰਦੇ ਆ। ਫਿਰ ਉਹਨੂੰ ਚਾਰ ਨੂੰ ਗੱਲਾਂ ਚਲਾਣ, ਜਿਹਦੇ ਕੋਲ ਪੈਸੇ ਹੁੰਦੇ 4
ਆ ਬਾਈ 1100 ਬੰਦਾ ਦੇਖਦਾ, ਕੱਲਾ ਕੱਲਾ ਸ਼ੇਅਰ ਕਰ ਦਿਓ, ਵਿਚਾਰੇ ਦਾ 28 ਲੱਖ